ਰੱਬ ਤੈਨੂੰ ਹਰ ਪੁਲਸੀਏ ਦੀ ਜ਼ਿੰਦਗੀ ਲਾਵੇ ਜੇਲਰ। ਜੱਗੇ ਦਾ ਇਸਤਕਬਾਲ ਇਸੇ ਤਰ੍ਹਾਂ ਹੋਣਾ ਚਾਹੀਦਾ ਸੀ। ਜੱਗਿਆ ਇਹਨੂੰ ਜੈਲ ਕਹਿੰਦੇ। ਬੇਹੋਸ਼ ਨਾ ਹੋਈ ਜੇਲਰ, ਮੈਨੂੰ ਚੱਕਾ ਕਹਿੰਦੇ ਨੀ। ਮੈਂ ਤੈਨੂੰ ਬੜੀ ਚੰਗੀ ਤਰ੍ਹਾਂ ਜਾਣਨਾ ਜੱਗਿਆ। ਪੁੱਤਰ ਪਿਓ ਦਾ ਨਾਂ ਭੁੱਲ ਵੀ ਕਿਵੇਂ ਸਕਦਾ ਜੇਲਰ? ਤੇਲ ਚੋਲੇ ਜੇਲਰ, ਅੱਜ ਚੱਗਾ ਪਹਿਲੀ ਵਾਰ ਤੇਰੀ ਜੇਲ ਚੱਲਿਆ। ਤੇਲ ਤੇ ਕੀ, ਮੈਂ ਤੇਰੇ ਜਿਸਮ ਚ ਚਰਬੀ ਵੀ ਜ਼ਰੂਰ ਕੱਢਾਂਗਾ। ਬਸ ਤੇਰੇ ਆਉਣ ਦੀ ਉਡੀਕ ਸੀ। ਤੇ ਫਿਰ ਮੈਂ ਵੀ ਤੇਰੀ ਇੰਨੀ ਕੁ ਤਰੇਲੀ ਕੱਢਾਂਗਾ ਜੇਲਰ, ਕਿ ਤੇਰੇ ਜਨਾਜ਼ੇ ਨੂੰ ਗੁਸਲ ਦੇਣ ਲਈ ਪਾਣੀ ਦੀ ਲੋੜ ਹੀ ਨੀ ਪੈਣ ਲੱਗੀ। ਇੰਜ ਲੱਗਦਾ ਤੈਨੂੰ ਟਿਕਟ ਕੀਤੇ ਕੌੜੇ ਖਾਣ ਦੀ ਬਾਤ ਹੀ ਪਵੇ। ਭੁੱਖ ਤੇ ਇੰਨੀ ਕੁ ਲੱਗੀ ਹੈ ਜੇਲਰ, ਜੀ ਕਰਦਾ ਤੇਰਾ ਇੱਕ ਅੱਧਾ ਸਪਾਹੀ ਖਾ ਜਾ। ਮੈਂ ਵੀ ਤੇਰੀ ਇਹੋ ਜਿਹੀ ਭੁੱਖ ਲਾਵਾਂਗਾ, ਅੱਜ ਤੋਂ ਬਾਅਦ ਜੱਗਾ ਜੰਮਣ ਵਾਲੀ ਮਾਂ ਤੇ ਔਲਾਦ ਲੈਣ ਦੀਆਂ ਦੁਆਵਾਂ ਮੰਗੇ। ਓਏ ਭੁੱਖ ਬਾਅਦ ਵਿੱਚ ਚੂਰ ਕਰੀ ਜੇਲਰ, ਪਹਿਲਾਂ ਸ਼ਾਰਗ ਨੇੜੇ ਕਰ, ਮੇਰਾ ਕੁਝ ਪੀਣ ਤੇ ਵੀ ਜੀ ਪਿਆ ਕਰਦਾ ਹੈ। ਜਦ ਤੱਕ ਜੱਗਾ ਜੇਲ ਚ ਹੱਥ ਚ ਲੋਹੇ ਦੀ ਡਾਂਗ ਰੱਖਿਆ ਕਰ ਜੇਲਰ, ਅੱਜ ਤੋਂ ਮੰਜੀ ਬਿਸਤਰਾ ਵੀ ਇੱਥੇ ਹੀ ਮੰਗਾ ਲੈ। ਜੱਗਾ ਹਰ ਰਾਤ ਆਪਣੇ ਪੁੱਤਰ ਨੂੰ ਅਲਾਰਮ ਦੀ ਲੋਰੀ ਸੁਣਾਏ। ਤੇਰੇ ਜਿਸਮ ਤੋਂ ਤੇਰੀ ਖੰਨ ਲਾ ਦਿੱਤੀ ਤੇ ਮੈਨੂੰ ਕਾਨੂੰਨ ਨਾ ਕਹੀਂ ਜੱਗਿਆ। ਇਸ ਜੇਲ ਚ ਸਿਰਫ ਮੇਰਾ ਹੁਕਮ ਚੜੇਗਾ ਤੇ ਜੇਲ ਦੇ ਅਸਲ ਤੜਨ ਵਾਲੇ ਦੀ ਤਾਂ ਲਾ ਦਿੱਤੀ ਜਾਏਗੀ। ਜੇ ਤੂੰ ਚੱਗੇ ਨਾਲ ਮਤਕਾ ਲਾ ਹੀ ਲਿੱਤਾ ਜੇਲਰ, ਤੇ ਫਿਰ ਚੱਗਾ ਅੱਜੀ ਤੇਰੀ ਜੇਲ ਦੇ ਸਾਰੇ ਅਸੂਲ ਤੋੜ ਦੇਗਾ। ਬਣਾਇਆ ਕਿ ਨਹੀਂ? ਮੈਂ ਤੈਨੂੰ ਇਸ ਨਵੇਂ ਜੁਰਮ ਦੀ ਇਬਰਤ ਨਾ ਸਜ਼ਾ ਦੇਵਾਂਗਾ ਜੱਗਿਆ। ਜਦ ਤੱਕ ਜੱਗਾ ਇਸ ਜੇਲ ਚ, ਤੈਨੂੰ ਜੱਗੇ ਦੇ ਨਾਂ ਦਾ ਲਾਭ ਕਰਨਾ ਪਵੇਗਾ ਜੇਲਰ। ਤੂੰ ਜੇਲ ਚ ਕੰਜਰੀਆਂ ਨੂੰ ਨਚਾਇਆ ਤੇ ਹੁਣ ਤੈਨੂੰ ਮੈਂ ਨਚਾਵਾਂਗਾ। ਨੱਚਣਾ ਹੀ ਤੇ ਖੁਸ਼ੀ ਨਾਲ ਨੱਚ ਜੇਲਰ, ਜੇ ਮੱਥੇ ਤੇ ਤਿਉੜੀ ਪਾ ਕੇ ਨੱਚੇਗਾ ਤੇ ਵੇਲ ਤੈਨੂੰ ਇੱਕ ਕੈਦੀ ਵੀ ਨਹੀਂ ਉਹ ਮਿਲਣਾ। ਇਹਨੂੰ ਟਿਕਟਕੀ ਤੇ ਚੜਾ ਕੇ ਅਗਲੇ ਦੇਰ ਤੱਕ ਗੋਲੇ ਮਾਰੋ, ਜਦ ਤੱਕ ਇਹਦੀ ਖਲ ਚੋਂ ਇੱਕ ਸਰੀਰ ਜੱਗਾ ਨਹੀਂ ਨਿਕਲ ਆਉਂਦਾ। ਓਏ ਕਾਮਿਓ, ਚਲੋ ਇਹ ਟਿਕਟਕੀ ਤੇ ਚੱਲ ਕੇ ਮੇਰਾ ਥੱਕੇ ਮਾਤੇ ਲਾਓ। Thank you.
ਸਰਕਾਰ ਦਾ ਟੁੱਕਰ ਹਰਾਮ ਨਾ ਕਰੋ, ਤੇਰਾ ਖਿੱਚ ਕੇ ਮਾਰ। ਅਜੇ ਤੇ ਤੇਰੀ ਸਜ਼ਾ ਦੀ ਇਬਤਦਾਈ ਹੋਈ ਹੈ ਜੱਗਿਆ। ਜੇ ਤੂੰ ਮੇਰਾ ਖਿਦਮਤਕਾਰ ਬਣ ਕੇ ਮੇਰੇ ਪਿੰਡੇ ਦਾ ਥਕੇਵਾਂ ਲਾਣ ਆਈ ਗਿਆ ਤੇ ਫਿਰ ਕੋਰਾ ਆਪਣੇ ਹੱਥ ਚ ਫੜ। ਇਹ ਵੀ ਕੋਈ ਤੇਰੀ ਘੱਟ ਖਿਦਮਤ ਨਹੀਂ ਕਰੇਗਾ ਜੱਗਿਆ। ਸੋ ਰੱਬ ਦੀ ਜੇਲਰ, ਜੇ ਕੋਰਾ ਮੇਰੇ ਹੱਥ ਚ ਹੁੰਦਾ ਤੇ ਮੈਂ ਤੇਰੇ ਫਿੱਟੇ ਪਿੰਡੇ ਤੋਂ ਇਸ ਤਰ੍ਹਾਂ ਖੜ ਲਾਂਦਾ ਜਿਵੇਂ ਸੁਰੇਸ਼ ਲੱਗੇ ਕਾਗਜ਼ ਨੂੰ ਕੰਧ ਤੋਂ ਲਾਈਦਾ। ਬੈਂਚ ਬੱਚਾ ਆਇਆ ਬੈਂਕ, ਤੇਰੀ ਬਦਮਾਸ਼ੀ ਆਪੇ ਦੂਰ ਕਰ ਦੇਗਾ।